क्योंकि सारे ही चिंतित ने, कल्ला असी नहीं। पर जिमें कि तुहानू पता शहीद आजम सरदार बेअंत सिंह जी ने उस वेले अपनी अमन शांति लिए कुरबानी दिती, तो इस लिए असी, मैं ते गुरकीरत सिंह खास तौर पर परिवार वालों गवर्नर साहब नाल मीटिंग की है। आने वाले दिनों चीफ मिनिस्टर साहब नाल भी मीटिंग करांगे, तो होम मिनिस्टर साहब नाल भी मीटिंग करांगे, क्योंकि यह जे हालात लॉन्चर आ गए यूज, मैं समझदा उस वेले भी कदे नहीं किए गए थे जदों पूरा टैररिज्म सी पंजाब। अज तां जिवें तुसीं इह समझो जिवें ट्विन बिल्डिंग्स ते अमेरिका अटैक होया सी, जे उत्थे दी पेंटागन ते अटैक होया सी, ते इह जिहड़ी इंटैलीजेंस दी साडी बिल्डिंग आ, इह इक तरह दी अपनी पेंटागन आ। जिवें उस वेले अमेरिका ते उत्थे अटैक होया सी जहाज़ नाल, इह जिहड़ा लॉन्चर अटैक होया इहनूं माइनर कह के असीं इहदे पिछे लुक नहीं सकदे। तुसीं सारिआं ने कवर करदे हो, मीडिया वाले कल्ली कल्ली रिपोर्ट तुहाडे कोल आ, इह साडा पेंटागन सी जिथे अटैक होया अमेरिका वांगू, ते इहनूं बहुत गंभीरता नाल। अज एक गल मैं जरूर कहूँगा जिहड़ी कि सरकार नूं करन दी लोड़ है, किते ना किते विश्वास आ जिहड़ा उह खाखी आ जिहड़ी आखीर इस कम्मां तों बचाउणा की नहीं आ, इह खाखी वर्दी नहीं। अज किते ना किते जिहड़ा विश्वास आ उह दुबारा कायम करन दी लोड़ आ। इस वेले पुलिस वी आ जिहड़ी उहदे विच वी उन्ना कॉन्फिडेंस नहीं गा, क्योंकि कई गल्लां ऐसियां होईयां जिहदे करके पुलिस वी डीमोरलाइज आ, असी उन्हां नूं प्रोटेक्ट नहीं कर सकते कई जगह सरकार वल्लों। ये लोग ने जिहड़े उह पुलिस ते विश्वास नहीं कर रहे, ये सरकार नूं ते सानूं आम लोगों मिल के एक पुलिस च विश्वास ते पुलिस नूं लोगों च विश्वास, ये चीज़ लैके चलनी पएगी। नहीं जिन्ना, क्योंकि अगे जदों भी टैररिज्म सी अज तो 20-25 साल पहला सोचा गया सी, फेंसिंग लाई सी, उस वेले पता नहीं सी भी ड्रोन आ जाणगे, अज तो वह फेंसिंग का कोई महीना नहीं रह गया। तो ये गल खास तौर पर करनी पई आ, करनी पऊगी, ये जिन्ना मर्जी पैसा लगे, नवी टेक्नोलॉजी लियानी पवे, क्योंकि चार चार जिहड़े खेत ने नाल चार चार सॉटीज एक दिन की जिहड़ा है वो इनपुट्स ने जिहड़ा ये ड्रोन कर रहे हैं। तो असला जिहड़ा पंजाब दे विच मैं समझदा बहुत वड्डी भारी मात्रा पंजाब दे विच तकरीबन मैं जे कहां 100 तो वध जगह पर असला पंजाब दे विच जिहड़ा वो अलग अलग टिकाणियां ते पहुँच चुके हैं। अज गल ये आ, ये पन्नू वर्गी की गल नहीं गी, पन्नू तो एक मखौटा है जिहड़ा टीवी चैनलों के थोड़े मूहरे आ जाता, उन्हें तो सिमरनजीत मान साहब ने जां होर ने, इन्हां ने सिर्फ उत्थे जिहड़ियां चिट्ठियां दे के उत्थे असाइलम जां इह जिहा काम करदे। असली जिहड़े पिछे इस वेले तीन सब तो खतरनाक टैररिस्ट तीन ने, पाकिस्तान ये रिंदा जिहड़ा जिहदी आह कारवाइयां है इस वेले ज़्यादा सरगर्म, इस तरीके ना जर्मनी दे विच निजर बैठा है जिहड़ा कि बहुत खतरनाक, लंडन दे विच इंग्लैंड दे विच जिहड़ा ये पम्मा है वह बैठा है। तीन इस वेले सब तो जिहड़े खतरनाक ने जिहड़े पंजाब च अग लाउण दी कोशिश कर रहे आ, ये तीन बंदे आ। अगे इन्हां दे अगे जिहड़े ऑपरेटर ने वह रखे हुए ने, वह पैसों का काम कराउंदे आ, गैंगस्टरां तों कराउंदे आ, वह अलग अलग उन्होंने जिहड़े आ डिज़ाइन ने। पर सब तो वड्डी गल मैं थोड़े राही उस पोलिटिकल पार्टियां नूं भी कहना चाहुंदा, अज गवर्नर साहब नाल भी ये गल कीती आ, ये लोग जदों इह जी गल हो जाती आ तां लोकां च ये पोलिटिकल पार्टियां इन्हां नूं सज़ा देण दी गल करदी आ, इन्हां नूं सख्ती करन दी गल करदी आ। जिद्दण कुछ महीने साल लंघ जांदे आ, यही गवर्नर हाउस दे विच यही जथेबंदियां यही पार्टियां विच साडे भी ने कुछ इन्हां नूं आके इन्हां नूं छुड़ाउण दीआं गल्लां करदे आ। अज तुसीं देखो हुण जे तुसीं हुण मैं सही हाँ जां गलत, राजोआणे नूं छुड़ाउण दी गल करदे आ, अज किवें पंजाब च अग लाती, कौण आ राजोआणा, अकाली दल पिछे वोटां मंगदा बाहर, ते सुखबीर सिंह बादल त्याला जेल च उन्हां जाके मीटिंगां करदा। सब तो पहलां तो सुखबीर बादल दी इंटरोगेशन होनी चाहीदी आ वी इहदे पिछे इन्हां दा की रोल आ। मैं तो यह सरकार नूं कहूँगा पहला सुखबीर सिंह बादल जिहड़ा सब तो लेटेस्ट राजोआणे नूं मिल के आए आ, जिहड़ा एक घंटे इन्हां दी मीटिंग हुई आ पटियाला जेल च, उहदे पिछे जांच जिहड़ी आ करनी चाहीदी आ। इस वेले भी मजीठिया साहब जिहड़े
ਤੇ ਰਾਜੋਆਣਾ ਉਸ ਜੇਲ੍ਹ ਦੇ ਅੰਦਰ ਨੇ ਕੀ ਮਨਸੂਬੇ ਬਣ ਰਹੇ ਆ ਇਹਦੀ ਵੀ ਜਾਂਚ ਹੋਣੀ ਚਾਹੀਦੀ ਆ। ਇਸ ਕਰਕੇ ਇਹ ਬੰਦੇ ਇੱਕ ਗੱਲ ਸਭ ਤੋਂ ਵੱਡੀ ਮੈਂ ਤੁਹਾਡੇ ਨੈਸ਼ਨਲ ਚੈਨਲਸ ਤੇ ਵੀ ਦੂਜਿਆਂ ਤੇ ਵੀ ਗੱਲ ਕਰਨੀ ਚਾਹੁੰਦਾ ਵੀ ਜਿੰਨੇ ਵੀ ਚਾਹੇ ਬਿੱਟਾ ਸਾਹਿਬ ਨੇ ਉਹਨਾਂ ਦੇ ਕੇਸ ਹੋਵੇ, ਮੈਂ ਕਿਸੇ ਦੀ ਵਕੀਲ ਦਾ ਮੈਂ ਸਪੈਸੀਫਿਕ ਨਾਂ ਨਹੀਂ ਲੈਂਦਾ, ਜਿਹੜੇ 25-25 ਲੱਖ ਰੁਪਈਏ ਇੱਕ ਤਰੀਕ ਦਾ ਲੈਂਦੇ ਆ ਉਹਨਾਂ ਨੂੰ ਕੌਣ ਹਾਇਰ ਕਰਦਾ ਹੈ? ਰਾਜੋਆਣੇ ਦਾ ਕੇਸ ਆ ਜਿਹੜਾ ਇਸ ਵੇਲੇ 25 ਲੱਖ ਇੱਕ ਤਰੀਕ ਦੇ ਲੈਂਦੇ ਨੇ ਮੁਕਲ ਜੀ, ਅਤੇ ਉਹਨਾਂ ਦੀ ਹਰ ਤਰੀਕ ਜਿਹੜੀ ਆ ਇਹਦੇ ਪਿੱਛੇ ਕੌਣ ਪੈਸੇ ਦੇ ਰਿਹਾ, ਕੌਣ ਇਹਨਾਂ ਨੂੰ ਐਡੀ ਵੱਡੀ ਫੰਡਿੰਗ ਕਰ ਰਿਹਾ ਵੀ ਦੇਸ਼ ਦੇ ਸਭ ਤੋਂ ਵੱਡੇ ਵਕੀਲ ਇਹ ਸਾਰੇ ਟੈਰੋਰਿਸਟਾਂ ਦੇ ਕੇਸ ਲੜ ਰਹੇ ਆ, ਕਿੱਥੋਂ ਪੈਸਾ ਆ ਰਿਹਾ? ਇਹਦੀ ਜਾਂਚ ਵੀ ਜਿਹੜੀ ਸਰਕਾਰ ਨੂੰ ਮੈਂ ਲਿਖੂੰਗਾ ਕਰਨੀ ਚਾਹੀਦੀ ਆ ਵੀ ਇਹ ਰਾਜੋਆਣਾ, ਭੁੱਲਰ, ਖਵਾਰਾ ਇਹਨਾਂ ਨੂੰ ਖਾਸ ਤੌਰ 'ਤੇ ਇਹਨਾਂ ਦੇ ਇਲਾਜਾਂ ਲਈ ਹੁਣੀ ਪਿੱਛੇ ਖਵਾਰੇ ਨੂੰ ਇਹ ਦਿੱਤੀ ਗਈ ਆ ਵੀ ਇਹਦਾ ਮੈਂਟਲੀ ਜਿਹੜਾ ਦਿਮਾਗ ਆ ਉਹ ਠੀਕ ਨਹੀਂ ਗਾ। ਜੇ ਇਹਨਾਂ ਦਾ ਮੈਂਟਲ ਦਿਮਾਗ ਤੁਸੀਂ ਠੀਕ ਕਰਨਾ ਹੈ ਤਾਂ ਇਹ ਤਾਂ ਕੱਲ੍ਹ ਨੂੰ ਹੋਰ ਬਲਾਸਟ ਕਰਨਗੇ, ਇਹਨਾਂ ਦੇ ਦਿਮਾਗ ਠੀਕ ਕਰਾ ਕੇ ਕਰਾਉਣਾ ਕੀ ਆ? ਇਸੇ ਤਰੀਕੇ ਨਾਲ ਭੁੱਲਰ ਸਾਹਿਬ ਦਾ ਦਿਮਾਗ ਆ ਜਿਹੜਾ ਉਹ ਵੀ ਠੀਕ ਨਹੀਂ ਗਾ। ਪਰ ਅਖੀਰ ਆਪਾਂ ਪੰਜਾਬ ਨੂੰ ਬਚਾਉਣਾ ਕਿ ਨਹੀਂ ਬਚਾਉਣਾ, ਪੰਜਾਬ ਦੀ ਅਗਲੀ ਪੀੜ੍ਹੀ ਨੂੰ ਬਚਾਉਣਾ ਕਿ ਨਹੀਂ ਬਚਾਉਣਾ, ਇਹੀ ਤਮਾਸ਼ਾ। ਕਿਵੇਂ ਸਾਡੀ ਕੋਈ ਇੰਡਸਟਰੀ ਆਊਗੀ, ਕਿਵੇਂ ਸਾਡੇ ਬੱਚੇ ਆਪਾਂ ਕਹਿੰਦੇ ਅਸੀਂ ਪੰਜਾਬ 'ਚ ਰੱਖਣੇ ਆ ਕਿਵੇਂ ਰਹਿ ਪੈਣਗੇ? ਹਰੇਕ ਡਹਿਲਿਆ ਹੋਇਆ ਡਰਿਆ ਹੋਇਆ ਹੈ। ਪਰ ਮੇਰੇ ਇੱਕੋ ਹੀ ਬੇਨਤੀ ਆ, ਅਸੀਂ ਤਾਂ ਸਭ ਕੁਛ ਗਵਾ ਚੁੱਕੇ ਹਾਂ, ਅਸੀਂ ਤਾਂ ਅੱਗੇ ਵੀ ਸਭ ਕੁਛ ਤਿਆਰ ਹਾਂ ਕੁਰਬਾਨੀਆਂ ਦੇਣ ਨੂੰ, ਪਰ ਅਸੀਂ ਕਦੇ ਵੀ ਇਹ ਰਾਜੋਆਣਾ ਹੋਏ, ਇਹ ਬੰਮਾ ਹੋਏ, ਨਿੱਜਰ ਹੋਏ, ਰਿੰਦਾ ਹੋਏ, ਇਹਨਾਂ ਨੂੰ ਸਿਰ ਨਹੀਂ ਚੁੱਕਣ ਦੇਵਾਂਗੇ। ਪਰ ਯਾਰ ਸਾਡਾ ਵੀ ਸਾਥ ਦਿਆ ਕਰੋ, ਜਦੋਂ ਤੁਸੀਂ ਲੋਕੋ ਭੁੱਲ ਜਾਂਦੇ ਹੋ, ਜਦੋਂ ਇਹੋ ਜਿਹੀ ਵਾਰਦਾਤ ਕੋਈ ਹੋ ਜਾਂਦੀ ਆ ਫਿਰ ਸਾਰਿਆਂ ਨੂੰ ਬੱਚੇ ਪਿਆਰੇ ਲੱਗਦੇ ਆ, ਜਦੋਂ ਜਾਨ 'ਤੇ ਪੈਂਦੀ ਆ, ਜੇ ਉੱਥੇ ਕੋਈ ਬੈਠਾ ਹੁੰਦਾ ਕਿਸੇ ਦਾ ਪੁੱਤ ਮਰਦਾ ਕਿ ਨਹੀਂ, ਸ਼ਹੀਦ ਹੁੰਦਾ ਕਿ ਨਹੀਂ? ਅਤੇ ਇਸ ਕਰਕੇ ਬਾਅਦ 'ਚ ਵੀ ਇਹ ਭੁੱਲਿਆ ਨਾ ਕਰੋ, ਯਾਦ ਰੱਖਿਆ ਕਰੋ ਇਹ ਲੋਕਾਂ ਲਈ। ਫਿਰ ਤੁਸੀਂ ਕਹਿ ਦਿੰਦੇ ਹੋ ਵੀ ਹੁਣ ਇਹਨਾਂ ਨੂੰ ਫਾਂਸੀਆਂ ਮਾਫ਼ ਕਰ ਦਿਉ, ਇਹਨਾਂ ਦੀ ਉਮਰ ਕੈਦ ਮਾਫ਼ ਕਰ ਦਿਉ, ਬੜਾ ਚਿਰ ਹੋ ਗਿਆ। ਜਦੋਂ ਇਹੋ ਜਿਹੀ ਢਿੱਲ ਦਿੱਤੀ ਜਾਂਦੀ ਆ ਅਤੇ ਫਿਰ ਨਵੇਂ ਆ ਜਿਹੜੇ ਉਹ ਸਿਰ ਚੱਕਦੇ, ਅਤੇ ਇਹਨਾਂ ਦਾ ਬਿਲਕੁਲ ਸਿਰ ਜਿਹੜਾ ਹੈ ਉਹ ਚੱਕਣ ਨਹੀਂ ਦੇਣਾ। ਅਸੀਂ ਇਸ ਮੌਕੇ ਇੱਕ ਪਰਿਵਾਰ, ਕਿਉਂਕਿ ਸ਼ਹੀਦ ਪਰਿਵਾਰ ਹੋਣ ਨਾਲ ਅਤੇ ਸਭ ਤੋਂ ਵੱਡੀ ਕੁਰਬਾਨੀ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦੀ ਆ, ਇਸ ਕਰਕੇ ਇਸ ਗੱਲ ਦਾ ਫਿਕਰ ਆ, ਚਿੰਤਾ ਹੈ ਅਤੇ ਡਟੇ ਰਹਾਂਗੇ ਕੁਛ ਵੀ ਸਾਨੂੰ ਕਿਸੇ ਹੱਦ ਤੱਕ ਵੀ ਜਾਣਾ ਪਵੇ, ਪਰ ਇਹਨਾਂ ਨੂੰ ਸਿਰ ਨਹੀਂ ਚੱਕਣ ਦੇਵਾਂਗੇ, ਚਾਹੇ ਸਰਕਾਰ ਸੈਂਟਰ ਦੀ ਆ, ਸੂਬੇ ਦੀ ਆ। ਪਰ ਇਹ ਗੱਲ ਬਹੁਤ ਵੱਡੀ ਹੋਈ ਆ, ਸਾਡੇ ਇੰਟੈਲੀਜੈਂਸ ਵਿੰਗ ਜਿਹੜਾ ਸਾਡਾ ਪੈਂਟਾਗਨ ਆ ਉਹਦੇ ਅਟੈਕ ਹੋਇਆ, ਇੱਦੋਂ ਬੜੀ ਗੱਲ ਕੋਈ ਫੇਲੀਅਰ ਹੋ ਨਹੀਂ ਸਕਦਾ। ਪਰ ਅੱਜ ਤੱਕ ਕੋਈ ਵੀ, ਮੈਂ ਸਮਝਦਾ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਹੈ, ਕਿਵੇਂ ਕੋਈ ਆਫਿਸਰ ਆ ਜਿਹਦੀ ਜ਼ਿੰਮੇਵਾਰੀ ਆ, ਚਾਹੇ ਉਹ DGP ਹੋਵੇ, ਆਖਿਰ ਇਹ ਰੋਜ਼ ਦੇ ਹਾਲਾਤ ਬਣ ਰਹੇ ਆ, ਇੱਕ ਇਹਨਾਂ ਦੇ ਉੱਤੇ ਜ਼ਿੰਮੇਵਾਰੀ ਕਿਉਂ ਨਹੀਂ ਫਿਕਸ ਕੀਤੀ ਜਾਂਦੀ? ਇਹ ਕਿਉਂ ਨਾ ਇਹਨਾਂ ਦੀਆਂ ਬਦਲੀਆਂ ਹੋਣ, ਕਿਉਂ ਨਾ ਇਹਨਾਂ ਦੀ ਜ਼ਿੰਮੇਵਾਰੀ ਹੋਵੇ? ਇਸ ਕਰਕੇ ਇਹ ਜ਼ਿੰਮੇਵਾਰੀ ਵੀ ਫਿਕਸ ਆ ਜਿਹੜੀ ਸਰਕਾਰ ਨੂੰ ਕਰਨੀ ਪਊ। ਕਿਹਦੀ ਸਜ਼ਾ? ਉਹਨਾਂ ਨੂੰ ਤਾਂ ਫਾਂਸੀ ਸਜ਼ਾ ਦਿੱਤੀ ਹੋਈ ਆ, ਸਜ਼ਾ ਕਿੱਥੋਂ ਪੂਰੀ ਹੋ ਗਈ? ਫਾਂਸੀ ਦੀ ਸਜ਼ਾ ਹੈ, ਦਲੀਲ ਨਹੀਂ ਦਿੰਦਾ, ਉਹ ਦਲੀਲ ਬਚਾਉਣ ਦੀ ਦਿੰਦਾ ਹੈ ਵੀ ਆ ਕੇ ਅੱਗ ਲਾਉਣ, ਉਹ ਇਹ ਪੰਜਾਬ ਨੂੰ ਤਬਾਹ ਕਰਨ। ਸਜ਼ਾ ਤਾਂ ਫਾਂਸੀ ਨਹੀਂ ਦਿੱਤੀ ਹੋਈ ਆ, ਤੇ ਉਹ ਤਾਂ ਰੱਦ ਹੋਏ ਨਹੀਂ ਸੀ, ਉਹ ਤਾਂ ਉਦੋਂ ਦੀ ਗੱਲ ਸੀਗੀ। ਚਲੋ ਉਹ ਅਲੱਗ ਗੱਲ ਆ, ਮੇਰਾ ਵਿਸ਼ਾ ਨਹੀਂ ਗੱਲ। SGPC ਕੀ ਹੈ? SGPC ਤਾਂ ਇੱਕ ਬਕਾਊ ਜਿਹੜੀ ਆ, ਇੱਕ ਬਾਦਲ ਦਾ ਟੋਲਾ ਹੈ ਜਿਹੜਾ ਕਿ ਇਹੀ SGPC ਉਹ ਪੈਸੇ ਦੇ ਰਿਹਾ, ਹੋਰ ਰੋਹਤਕੀ ਸਾਹਿਬ ਨੂੰ, ਐਡੇ ਮੁਕਲ ਰੋਹਤਕੀ ਨੂੰ ਪੈਸੇ ਕੌਣ ਦੇ ਰਿਹਾ? ਇਹ ਗੁਰਦੁਆਰੇ ਜਿਹੜਾ ਚੜਾਵਾ ਸਾਡਾ ਹੈ ਉਹ ਬਾਦਲ ਜਿਹੜਾ ਉੱਥੇ ਪੈਸੇ ਦੇ ਰਿਹਾ ਉਹਨਾਂ ਨੂੰ? ਹੈ ਜੀ, ਕਿਹੜੇ ਜਥੇਦਾਰ? ਜਥੇਦਾਰ ਤਾਂ ਤੁਹਾਨੂੰ ਪਤਾ ਹੀ ਹੈ ਯਾਰ ਕੀ ਨੇ, ਜਥੇਦਾਰ ਬਾਰੇ ਕਿਸੇ ਦੁਨੀਆਂ ਨੂੰ ਨਹੀਂ ਪਤਾ ਕੀ ਆ, ਸਿਰਫ ਇੱਕ ਕਠਪੁਤਲੀ ਆ ਬਾਦਲ ਦੇ, ਹੋਰ ਉਹ ਕੀ ਨੇ ਇਦੋਂ ਬਾਅਦ? ਇਸ ਕਰਕੇ ਜੇ ਜਥੇਦਾਰ ਅਸਲੀ ਅਕਾਲ ਤਖਤ ਦੇ ਜਥੇਦਾਰ, ਇਹ ਤਾਂ ਹਵਾਰੇ ਨੂੰ ਰੋਜ਼ ਕਹਿ ਦਿੰਦੇ ਆ ਜਥੇਦਾਰ ਅਕਾਲ ਤਖਤ ਦਾ, ਜਿਹਦਾ ਦਿਮਾਗ ਠੀਕ ਨਹੀਂ ਗਾ, ਜਿਹਦਾ ਤੁਸੀਂ ਇਲਾਜ ਕਰਾਉਣ ਦੀ ਗੱਲ ਕਰ ਰਹੇ ਹੋ, ਆਪ ਹਾਈ ਕੋਰਟ ਨੇ ਇਲਾਜ ਕਰਾਉਣ ਨੂੰ ਦਿੱਤਾ ਅਤੇ ਉਹਨਾਂ ਨੂੰ ਤੁਸੀਂ ਜਥੇਦਾਰ ਮੰਨੀ ਬੈਠੇ ਹੋ। ਇਸ ਕਰਕੇ ਸਮਝ ਨਹੀਂ ਆਉਂਦੀ ਮੈਨੂੰ ਵੀ ਕਈ ਵਾਰ ਇਹ ਦੇਸ਼ੀ ਤਾਕਤਾਂ ਕਿਹੜੇ ਪਾਸੇ ਨੂੰ ਚੱਲਦੀਆਂ। ਉਹ ਜੇ ਪਾਰਲੀਮੈਂਟ 'ਚ ਆਏਗਾ ਤਾਂ ਜ਼ਰੂਰ ਉਸ 'ਤੇ ਡਿਬੇਟ ਹੋਏਗਾ, ਹਜੇ ਵਿਸ਼ਾ ਹੈ ਜਿਹੜਾ ਸਰਕਾਰ ਨੇ ਕਿਹਾ ਹੈ ਵੀ ਤੁਸੀਂ ਇਸ ਗੱਲ ਦਾ ਸਾਨੂੰ ਦੇਖਣ ਦਿਉ, ਜੋ ਜਿਹੜੀ ਲਾਅ ਮਿਨਿਸਟਰ ਨੇ ਚਿੱਠੀ ਲਿਖੀ ਆ ਉਹਨਾਂ ਨੇ ਉਹਦਾ ਜਵਾਬ ਜਿਹੜਾ ਲਿਖ ਕੇ ਉਸ ਬੈਂਚ ਨੂੰ ਦਿੱਤਾ। ਮੈਂ ਤੁਹਾਨੂੰ ਦੱਸਿਆ ਵੀ ਤਿੰਨ ਬੰਦੇ, ਚਾਹੇ
ਪੰਮਾ ਬੈਠਾ ਹੈ ਲੰਡਨ ਜਿਹੜਾ ਸਭ ਤੋਂ ਵੱਡਾ ਨਿਜਰ ਬੈਠਾ ਹੈ ਜਰਮਨੀ ਤੇ ਇਹ ਜਿਹੜਾ ਪਾਕਿਸਤਾਨ ਚਰਿੰਦਾ ਹੈ ਇਸ ਕਰਕੇ ਇਹ ਬਹੁਤ ਵੱਡੀ ਸਾਜ਼ਿਸ਼ ਹੈ ਇਹਨੂੰ ਇਹਨੂੰ ਜੇ ਤੁਸੀਂ ਅੱਜ ਇਹਨੂੰ ਇੱਕ ਮਾਈਨਰ ਗੱਲ ਕਹਿ ਕੇ ਤਾਂ ਬਹੁਤ ਵੱਡਾ ਤੁਸੀਂ ਲੋਕਾਂ ਨਾਲ ਧੋਖਾ ਕਰ ਰਹੇ ਹੋ ਐਡਾ ਬੜਾ ਇਹ ਤਾਂ ਯਾਰ ਜਦੋਂ ਲੜਾਈਆਂ ਚੱਲਦੀਆਂ ਉਸ ਵੇਲੇ ਲਾਂਚਰ ਯੂਜ਼ ਕੀਤੇ ਜਾਂਦੇ ਆ ਤੁਸੀਂ ਹਿੰਮਤ ਦੇਖੋ ਨਾ ਕਿਉਂ ਇਹ ਹੋ ਕਿਉਂ ਰਿਹਾ ਕਿਉਂਕਿ ਕਿਤੇ ਨਾ ਕਿਤੇ ਪੰਜਾਬ ਪੁਲਿਸ ਵੀ ਆ ਜਿਹੜੀ ਉਹ ਆਪ ਡੀਮੋਰਲਾਈਜ਼ ਆ ਉਹਦੇ ਨਾਲ ਆਪ ਸਰਕਾਰ ਆ ਕਿਤੇ ਨਾ ਕਿਤੇ ਪਿਛਲੇ ਦਿਨਾਂ 'ਚ ਖੜੀ ਨਹੀਂ ਦਿਖੀ ਅਤੇ ਦੂਜੀ ਗੱਲ ਪੰਜਾਬ ਪੁਲਿਸ ਨੂੰ ਵੀ ਲੋਕਾਂ 'ਚ ਜਿਹੜਾ ਕਮੀ ਹੋਈ ਆ ਵਰਦੀ ਦੇ ਲਈ ਲੋਕਾਂ ਦੇ ਅੰਦਰ ਕੋਈ ਚੰਗੀ ਭਾਵਨਾ ਨਹੀਂ ਗੀ ਉਹ ਦੋਨਾਂ ਨੂੰ ਬਣਾਉਣੀ ਪਊਗੀ ਨਹੀਂ ਪੰਜਾਬ ਮੈਂ ਇਹ ਨਹੀਂ ਕਹਿੰਦਾ ਪੰਜਾਬ ਦੇ ਵਿੱਚ ਅੱਜ ਬੜੇ ਚੰਗੇ ਕਾਬਲ ਅਫਸਰ ਨੇ ਪੰਜਾਬ ਪੁਲਿਸ ਇਹ ਉਹੀ ਪੁਲਿਸ ਆ ਜਿਹਨੇ ਪੰਜਾਬ ਨੂੰ ਕਿਤੇ ਅੱਤਵਾਦ ਠੀਕ ਨਹੀਂ ਹੋਇਆ ਪੰਜਾਬ ਪੁਲਿਸ ਨੇ ਕੀਤਾ ਇਸ ਕਰਕੇ ਉਹਨਾਂ ਦੇ ਪਿੱਠ 'ਤੇ ਹੱਥ ਧਰਨਾ ਪਏਗਾ ਜੇ ਤੁਸੀਂ ਪੰਜਾਬ 'ਚ ਆਮ ਲੋਕਾਂ ਦੀ ਅਮਨ ਚੈਨ ਦੀ ਜ਼ਿੰਦਗੀ ਚਾਹੁੰਦੇ ਹੋ ਤਾਂ ਸਭ ਤੋਂ ਪ੍ਰਾਇਓਰਟੀ ਇਹ ਬਾਰਡਰ ਸਟੇਟ ਆ ਇੱਥੇ ਮੈਂ ਕਹਿੰਦਾ ਸਕੂਲ ਵੀ ਚਾਹੀਦੇ ਹੋਸਪਿਟਲ ਵੀ ਚਾਹੀਦੇ ਆ ਪਰ ਸਭ ਤੋਂ ਪ੍ਰਾਇਓਰਟੀ ਲੋਕਾਂ ਦੀ ਜਾਨ ਮਾਲ ਦੀ ਆ ਇਸ ਕਰਕੇ ਉਹ ਚੀਜ਼ਾਂ ਬਿਲਕੁਲ ਕਰੋ ਜੀ ਸਦਕੇ ਕਰੋ ਪਰ ਤੁਹਾਡੀ ਜਿਹੜਾ ਡਿਸਟ੍ਰੈਸ ਜਿਹੜਾ ਤੁਹਾਡਾ ਵਿਸ਼ਵਾਸ ਖਤਮ ਹੋ ਚੁੱਕਿਆ ਹੈ ਜਿਹੜਾ ਉਹ ਪਹਿਲਾਂ ਬਹਾਲ ਕਰੋ ਅੱਜ ਲੋਕ ਡਰੇ ਆ ਕੋਈ ਇੰਡਸਟਰੀ ਆਉਣ ਨੂੰ ਤਿਆਰ ਨਹੀਂ ਜਿਹੜੇ ਲੋਕ ਤੁਸੀਂ ਕਹਿੰਦੇ ਹੋ ਨੌਜਵਾਨ ਅਸੀਂ ਬਾਹਰੋਂ ਰੋਜ਼ ਮੁੱਖ ਮੰਤਰੀ ਸਾਹਿਬ ਕਹਿੰਦੇ ਕਿਵੇਂ ਰੋਕੋਗੇ ਬਾਹਰ ਜਾਣ ਉਰੇ ਕੋਈ ਰਹਿ ਲੂਗੇ ਇਸ ਹਾਲਾਤ ਦੇ ਵਿੱਚ ਮੈਨੂੰ ਇਹ ਦੱਸੋ ਜਦੋਂ ਰੋਜ਼ ਬੰਬ ਗੋਲੀਆਂ ਰੋਜ਼ ਫੜੇ ਜਾ ਰਹੇ ਅਸਲੇ ਦੇ ਭੰਡਾਰ ਤੇ ਕਿਵੇਂ ਪੰਜਾਬ 'ਚ ਕੋਈ ਰਹਿ ਲੂਗਾ ਠੀਕ ਆ ਜੀ ਉਹ ਬੜਾ ਉਹ ਇੱਕ ਨੰਬਰ ਦਾ ਫਰੋਡ ਬੰਦਾ ਬੜੀਆਂ ਧਮਕੀਆਂ ਦਿੰਦਾ ਰਿਹਾ ਹੈ ਉਹਦੀਆਂ ਆਉਂਦੀਆਂ ਰਹਿੰਦੀਆਂ ਪਤਾ ਨਹੀਂ ਉਹ ਮਤਲਬ ਜਿਹੜਾ ਆਪ ਇੱਕ ਸਿੱਖ ਨਹੀਂ ਗਾ ਉਹ ਜੋਕਰ ਜਿਹਾ ਬੰਦਾ ਹੈ ਉਹਦੀ TV 2 ਵੀ ਨਾ ਦਿਖਾਇਆ ਕਰੋ ਉਹਦੀ ਕੋਈ ਧਮਕੀ ਉਹਦੀ ਕਿਹੜੀ ਧਮਕੀ ਹੈ ਆ ਜਾ ਜਦ ਮਰਜ਼ੀ ਉਹਨੂੰ ਕਹਿ ਪੰਜਾਬ ਆ ਜਾ ਉਹ ਐਵੇਂ ਉਹ ਬਰਮਾਲ ਜਿਹਾ ਬੰਨ ਕੇ ਸਿਰ 'ਤੇ ਆ ਜਾਂਦਾ ਨਕਲੀ ਬੰਦਾ ਉਹਦੀ ਗੱਲ ਨਾ ਕਰਿਆ ਕਰੋ ਉਹ ਬਿਲਕੁਲ ਪੈਸੇ ਬਣਾਉਣ ਦੀ ਇੱਥੇ ਕਈ ਬੰਦਿਆਂ ਨਾਲ ਅਸਾਈਲਮ ਦਿਵਾਉਣ ਦਾ ਇੱਕ ਢੰਗ ਆ ਕੋਈ ਨਾ ਕੋਈ ਉਹ ਵੀਡੀਓ ਜਾਰੀ ਕਰਕੇ ਉਹਦੀ ਅਸਾਈਲਮ ਦੀ ਚਿੱਠੀ ਅਮਰੀਕਾ ਚੱਲਦੀ ਆ ਉਹ 5-10 ਲੱਖ ਰੁਪਏ ਇੱਕ ਚਿੱਠੀ ਮਗਰ ਬਣਾ ਲੈਂਦਾ ਇਸ ਤੋਂ ਬਾਅਦ ਪੰਨੂ ਦਾ ਕੋਈ ਕੰਮ ਨਹੀਂ ਗਾ ਕੋਈ ਕੁਛ ਨਹੀਂ ਗਾ ਸਿਰਫ ਆਹ ਉਹਦੀ ਖੇਡ ਆ ਅਸਲੀ ਖਾਲਿਸਤਾਨੀ ਨੇ ਜਿਹੜੇ ਉਹ ਅਲੱਗ ਉਹ ਬੈਠੇ ਆ ਉਹਨਾਂ 'ਤੇ ਪੁਲਿਸ ਦੀ ਵੀ ਨਿਗਾਹ ਹੈ IB ਦੀ ਵੀ ਨਿਗਾਹ ਹੈ ਹੋਮ ਮਿਨਿਸਟਰੀ ਦੀ ਵੀ ਨਿਗਾਹ ਮੈਂ ਤਾਂ ਹੁਣ ਤੁਹਾਨੂੰ ਕਹੀ ਜਾਂਦਾ ਵੀ ਜਦੋਂ ਅਟੈਕ ਹੀ ਆਪਣੇ ਪੈਂਟਾਗਨ ਆਈ ਉੱਥੇ ਅਗਲਿਆਂ ਨੇ ਮਾਰਿਆ ਉਸ ਖਿੜਕੀ 'ਚ ਵੀ ਜਿੱਥੇ ਬੈਠੇ ਤੁਸੀਂ ਸਾਨੂੰ ਖਤਮ ਕਰਦੀਆਂ ਸਲਾਮਾਂ ਕਰਦੇ ਹੋ ਉਸ ਖਿੜਕੀ 'ਚ ਤਾਂ ਉਹਨਾਂ ਨੇ ਸਿੱਧਾ ਲਾਂਚਰ ਮਾਰਤਾ ਰਹਿ ਕੀ ਗਿਆ ਹੁਣ ਇਦੋਂ ਬਾਅਦ ਮੈਨੂੰ ਦੱਸੋ ਤਾਂ ਸਹੀ ਨਾ ਇਸ ਕਰਕੇ ਇਹ ਬਹੁਤ ਗੰਭੀਰ ਮੁੱਦਾ ਹੈ ਤਾਂ ਹੀ ਅਸੀਂ ਅੱਜ ਮਿਲਣ ਆਏ ਹਾਂ ਵੀ ਇਸ ਪੰਜਾਬ ਨੂੰ ਬਚਾਈਏ ਨਹੀਂ ਤਾਂ ਮੈਂ ਤੁਹਾਨੂੰ ਦੱਸਾਂ ਛੋਟੇ ਛੋਟੇ ਆਪਣੇ ਡਰ ਪਿੱਛੇ ਜਿਹੜੇ ਇਹਨਾਂ ਦੇ ਹੱਕ 'ਚ ਲੋਕ ਬਿਆਨ ਦੇਣ ਲੱਗ ਜਾਂਦੇ ਆ ਆਹ ਮਾੜਾ ਜਿਹਾ ਟੈਲੀਫੋਨ ਆਉਣਾ ਕੱਲ੍ਹ ਨੂੰ ਹੀ ਇਹਨਾਂ ਨੂੰ ਆ 2 ਮਹੀਨੇ ਨਿੰਗਣ ਦਿਓ ਸਹੀ ਤੁਹਾਡੇ ਹੀ ਚੈਨਲਾਂ 'ਤੇ ਇਹਨਾਂ ਨੂੰ ਬਚਾਉਣ ਦੀਆਂ ਗੱਲਾਂ ਕਰਨਗੇ ਇਹੀ ਲੋਕ ਇਸ ਕਰਕੇ ਇਹ ਪੰਜਾਬ ਦੇ ਹਿੱਤ 'ਚ ਲੋਕ ਨਹੀਂ ਗੇ ਮੈਂ ਸਮਝਣਾ ਇਹ ਦੇਸ਼ ਧਰੋਹ ਦਾ ਮੁਕੱਦਮਾ ਤਾਂ ਇਹਨਾਂ 'ਤੇ ਹੋਣਾ ਚਾਹੀਦਾ ਜਿਹੜੇ ਇਹੋ ਜਿਹੇ ਬੰਦਿਆਂ ਨੂੰ ਛਡਾਉਂਦੇ ਆ ਇਹਨਾਂ ਨੂੰ ਇਹ ਲੱਗਦਾ ਵੀ ਸਰਦਾਰ ਬੇਅੰਤ ਸਿੰਘ ਤਾਂ ਸਾਡਾ ਹੀ ਸੀ ਭਾਈ ਉਹ ਕਾਹਦੇ ਲਈ ਉਹਨਾਂ ਦੇ ਸ਼ਹੀਦ ਹੋਏ 17 ਬੰਦੇ ਨਾਲ ਹੋਰ ਬੜੇ ਅਤੇ 35,000 ਲੋਕ ਉਦੋਂ ਸ਼ਹੀਦ ਹੋਏ ਤਾਂ ਅਸੀਂ ਤਾਂ ਇਹਨਾਂ ਦੇ ਖਾਤਰ ਅਗਲੀ ਜਨਰੇਸ਼ਨ ਪਿੱਛੇ ਰੌਲਾ ਪਾਉਂਦੇ ਹਾਂ ਨਾ ਸਾਨੂੰ ਤਾਂ ਹੋਰ ਕੋਈ ਫਿਕਰ ਨਹੀਂ ਸਾਡਾ ਤਾਂ ਜੋ ਜਾਣਾ ਹੀ ਚਲਾ ਗਿਆ ਮੁੱਖ ਮੰਤਰੀ ਤੋਂ ਵੱਡੀ ਚੀਜ਼ ਕੀ ਹੁੰਦੀ ਆ ਇਸ ਕਰਕੇ ਭਾਈ ਪੰਜਾਬ ਨੂੰ ਬਚਾਉਣਾ ਇਹ ਦਰਦ ਆ ਅਤੇ ਅੱਗੇ ਵੀ ਜੇ ਪਹਿਲੀ ਮੈਂ ਸਮਝਦਾ ਜੇ ਪਹਿਲੀ ਲੋੜ ਪਊਗੀ ਪੰਜਾਬ ਖਾਤਰ ਉਹ ਅਸੀਂ ਖੜਾਂਗੇ ਇਸ ਕਰਕੇ ਜਿਹੜੇ ਇਹਨਾਂ ਨੂੰ ਛਡਾਉਣ ਪਿੱਛੇ ਆ ਉਹ ਆਪਣੇ ਸਿਰਫ ਕਾਰੋਬਾਰ ਚਲਾਉਣਾ ਚਾਹੁੰਦੇ ਆ ਬਾਹਰ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਆ ਦੇਖੋ ਸੁਖਬੀਰ ਬਾਦਲ ਪਹਿਲਾਂ BJP ਨਾਲ ਉਹਨਾਂ ਨੇ ਕੋਸ਼ਿਸ਼ ਕੀਤੀ ਉਹ ਸਮਝਦੇ ਆ ਵੀ ਇਹਦੇ ਨਾਲ ਮੈਂ ਹਿੰਦੂ ਪੋਲੀਟਿਕਸ ਕਰ ਲਾਂ ਫਿਰ ਉਹਨਾਂ ਨੇ BSP ਚੋਣ ਲਈ ਮੈਂ ਇਹਦੇ ਨਾਲ SC ਪੋਲੀਟਿਕਸ ਕਰ ਲਾਂ ਹੁਣ ਉਹ ਕਿਸੇ ਜੋਗੇ ਨਹੀਂ ਰਹੇ ਹੁਣ ਉਹ ਕਹਿੰਦੇ ਮੈਂ ਗਰਮ ਖਿਆਲੀਆਂ ਨਾਲ ਆ ਜਾਂ ਪਰ ਕੋਈ ਉਹਨਾਂ ਨੇ ਬੇਨਤੀ ਕਰਕੇ ਦੇਖ ਲਈ ਉਹਨਾਂ ਦੇ SPCP ਪ੍ਰਧਾਨ ਨੇ ਬੇਨਤੀ ਕਰਕੇ ਦੇਖ ਲਈ ਕਿਹੜਾ ਲਿਬੜੇ ਹੋ ਬੰਦੇ ਨਾਲ ਬਹਿੰਦਾ ਜੇ ਕੋਈ ਨਾਲ ਬਹਿ ਗਿਆ ਜਿਹੜਾ ਵੀ ਪੰਥਕ ਜਥੇਬੰਦੀਆਂ ਜੇ ਨਾਲ ਬਹਿ ਗਏ ਉਹ ਨਾਲ ਲਿਬੜ ਜਾਣਗੀਆਂ ਸੁਖਬੀਰ ਦੇ ਕੋਈ ਬਹਿਣਾ ਚਾਹੁੰਦਾ ਇਸ ਵੇਲੇ ਨਾਲ ਇਸ ਕਰਕੇ ਸੁਖਬੀਰ ਸਿੰਘ ਬਾਦਲ ਸਿਰਫ ਹੁਣ 4 ਪੰਨੂ ਵਰਗੇ ਜਾਂ ਇਹਨਾਂ ਦੇ ਬਾਹਰ ਬੂਰ ਜਾ ਸਕਦਾ ਹੈ ਪਰ ਉਰੇ ਕਿਸੇ ਨੇ ਮੂੰਹ ਨਹੀਂ ਲਾਉਣਾ ਬਿੱਟੂ ਸਾਹਿਬ ਖਾਲਿਸਤਾਨੀ ਮੂਵਮੈਂਟ ਜਿਹੜੀ ਹੈ ਉਹਨੂੰ ਐਕਟਿਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਟਿਆਲੇ ਦੇ ਵਿੱਚ ਖਾਲਿਸਤਾਨ ਦੇ ਨਾਰੇ ਲਾਏ ਜਾਂਦੇ ਨੇ ਜਦੋਂ ਕਲੈਸ਼ ਹੁੰਦਾ ਹੈ ਇਸ ਤੋਂ ਇਲਾਵਾ ਹਿਮਾਚਲ ਦੇ ਵਿੱਚ ਵਿਧਾਨ ਸਭਾ ਦੇ ਬਾਹਰ ਖਾਲਿਸਤਾਨ ਦੇ ਝੰਡੇ ਲਾਏ ਜਾਂਦੇ ਨੇ ਔਰ ਹੋਰ ਵੀ ਇਹ ਕਿਹਾ ਜਾ ਰਿਹਾ ਹੈ ਕਿ ਖਾਲਿਸਤਾਨ ਮੂਵਮੈਂਟ ਜਿਹੜੀ ਹੈ ਐਕਟਿਵ ਹੋ ਰਹੀ ਹੈ ਇਸ ਤਰ੍ਹਾਂ ਦੀ ਤਾਕਤਾਂ ਨੂੰ ਕੀ ਕਹਿਣਾ ਚਾਹੁੰਦੇ ਦੇਖੋ
एक गल मेरी समझ लो, उस वेले की सी 80 दे दहाके च कि लोक लहर सी, लोगों का सहयोग सी, नाल पिंडां च लोग इन्हां नूं थौं दिंदे सी, इन्हां दे कहे ते गन्ना लाउंदे सी, इन्हां दे कहे ते सब कुछ करदे सी। अज लोग नहीं गे नाल, ये सिर्फ जिहड़े ये बाहर बैठियां एजेंसियां है वो कुछ बंदियां नूं हायर करके ये काम करवा रही, लोगों की सोच नहीं गी इहदे नाल। ये जिहड़े मुंडे ने तुसीं देखो किसी के सिर ते बाल नहीं, मूँह ते दाढ़ी नहीं, तो इन्हां दी सोच नहीं गी खालिस्तानी। ये सिर्फ बेचारे किसी न किसी ट्रैप आ जिहड़े इहो जिहे बयान दिंदे आ, सुखबीर सिंह वर्गे जां होर सिमरनजीत मान वर्गे, पहला एक मुंडा जिहा सीगा एक नवा उन्हां दी पिंडरां वाले दे बराबर ही फोटो लाउण लग गए, वो इहो जिहे लोग कई बार आ जांदे आ जिन्हां दे पिछे नौजवान गमराह हो जांदे आ। पर सानूं नाल पॉजिटिव गल आ जिहड़ी वो हमेशा करदे रहना चाहिए, जदों असीं इन्हां नूं छडाउण दीआं गल्लां करन लग जांदे आ हीरो बन जांदे आ, जैसे असीं लखां करोड़ां दे वकील उन्हां लई करदे आ तो हीरो बन जांदे आ। तो इस करके जदों असीं छडाउण दीआं गल्लां उन्हां नूं करदे आ वो हीरो बनते हैं, तो असं उन्होंने को मिन्नत करते हैं भी सानू आके वोट पवाओ। देख लिया फिर सुखबीर बंदल ने वोट पवा के राजे तो नहीं जी मेरे को मेरे को बिल्कुल आई बी ने 100% इनफॉर्मेशन दिती सी, डी जी पी भी दिती सी, डी जी इंटैलीजेंस भी दिती सी। टोटल उन्होंने ये दसिया सी भी इन्ने ने बंदे ने आ शिवसेना दे आ दूजी सेना दे आ जिहड़ा एक फ्रॉड नवा जम्मिया है जिहड़ा राजपुरे का की इहदा नाम नहीं मैं लैना चाहुंदा भी ये थल्लेयों लग्या होया भड़काउण, ये किते ना किते इहनूं सीरीयस नहीं लिया पटियाला पुलिस ने, तां ही तां बदलियां होईयां बई, हैड्स मस्ट बी रोल्ड। इस करके जिवें पटियाले बदलियां हुई उरे भी होनी चाहिए, उरे सीधे डी जी पी दे होनी चाहिए बई, जिहड़ा नाकाम बंदा होए थोड़े थोड़े भी इदारे आ, जे तुसीं घरे बैठे रहोगे किसी की इंटरव्यू कवर नहीं करोगे थोनू इदारा रखू, जे कोई रोज़ डी जी पी के थले हमले हो रहे हैं, रोज़ ये कुछ हो रहा उन्होंने रखोगे तो फिर पंजाब अग ही लवाओगे होर की करोगे बई। जदों चार बंदे इन्ने फड़े गए, चार बंदे जिहड़े करनाल च फड़े गए, 100% इनफॉर्मेशन सी इस चीज़ की, उन्होंने नाल दे बंदे भी ने, असला भी आ, इस कोई भी दो रै नहीं है, किसी नाल भी गल करोगे तुसी, ये ओपन सीक्रेट है, इस कोई लुकी हुई गल नहीं, ये कामयाबी। मैं तो थोड़े मूहे साफ कही जाना हूँ, इतों बाद मैं होर की कहां। बिट्टू साहब सेंटर नूं इंटरवीन करना चाहिए लॉ एंड ऑर्डर के मसले पर, क्योंकि कैप्टन अमरिंदर ने भी कहा कि सेंटर देखे। देखो एक गल नूं समझो, आप उस वेले भी रौला पा लें, मैं भी बेच आऊँ, जदों BSF आ जी, BSF का काम आ बॉर्डर से रोकना, कितने ना कितने BSF जी सेंटर के थले है, वो वड्डा फेलियर वह भी आ। पंजाब पुलिस ज साडियां इंटैलीजेंस बाद च आउंदियां है, जदों शहरां च पिंडां च आ जांदी है, जदों बॉर्डर से जी फेंसिंग आ वो BSF के अंडर आ, तो BSF आ जिहड़ा उहदा टोटल इहदे विच सेंटर गवर्नमेंट का भी फेलियर आ। ये किवें कह सकते हो भी कल्ला पंजाब का फेलियर आ, इंटैलीजेंस ने दसना ना दसना अलग गल आ, पर जिहड़ी BSF उत्थे खड़ी वह की कर रही है खड़ी, वो अखां दे सामने तो रोज़ रोज़ ड्रोन आ रहे हैं, पर उन्होंने कोल जिहड़ी मेरे कोल इनफॉर्मेशन आ उन्होंने कोल हजे वो साधन वो गैजेट जिहड़े उन्होंने चाहिए आ उन्होंने कोल हजे है नहीं गए, वह क्योंकि पहला पता ही नहीं सी भी इस तरीके नाल ये चीज़ा हो सकदियां, पर अगे तो होम मिनिस्ट्री ये ध्यान दे। बिट्टू जी नवजोत सिंह सिद्धू पहला लगातार सवाल चक रहे थी, कानून वापस जो पहला असं बैठे ही सके उदो गल सी, कानून तो वापस होए नहीं, वो तो 700 तो उत्ते साडा किसान शहीद हो गया, वापस जदों जिद्दण सैशन चल रहा उदों कहा 700 किसान मरा के असं वापस लेने दो, इन्हों छुड़ाने 700 बंदा शहीद हो गया अपना, होर असी वो जो शहीद ना होंगे 700 तो अं तैयार से। बिल्कुल जी नवजोत सिंह सिद्धू लगातार लॉ एंड ऑर्डर लैके सरकार को घेर रही थी, लेकिन मीटिंग होंगी उस तो बाद बाहर आके कहते हैं कि यहोजा मुख्यमंत्री मैं आज तक भी देखा। चलो सिद्धू साहब जानते हैं।